ਉਦੋਂ ਮੇਰੇ ਨਾਲ ਮੇਰਾ ਪਿੰਡ ਵੀ ਚੁੱਪ ਹੋ ਗਿਆ ਸੀ ਉਦੋਂ ਮੇਰੇ ਨਾਲ ਮੇਰਾ ਪਿੰਡ ਵੀ ਚੁੱਪ ਹੋ ਗਿਆ ਸੀ ਮੇਰਾ ਦੇਸ਼ ਵੀ ਸੁਣ ਤੇ ਉਸ ਬੋਹੜ ਦੀ ਛਾਂ ਵੀ ਮਰ ਗਈ ਜਦੋਂ ਜੱਗੇ ਦੇ ਖੂਨ ਨਾਲ ਨੌਮਣ ਰੇਤਾ ਭਿੱਜੀ ਸੀ ਭਾਵੇਂ ਜੱਗਾ ਡਾਕੂ ਸੀ ਪਰ ਯੋਧਾ ਵੀ ਸੀ ਭਾਵੇਂ ਜੱਗਾ ਡਾਕੂ ਸੀ ਪਰ ਯੋਧਾ ਵੀ ਸੀ ਤਾਂ ਹੀ ਤਾਂ ਹੋ ਗਿਆ ਲੋਕ ਗੀਤਾਂ ਸ਼ਾਮਲ ਉਸੇ ਦੇਸ਼ ਦੀ ਖੂਨ ਨਾਲ ਭਿੱਜੀ ਮਿੱਟੀ ਦੀ ਸਹੁੰ ਖਾ ਕੇ ਊਧਮ ਸਿੰਘ ਲੰਡਨ ਗਿਆ ਸੀ ਉਹ ਵਾਰਾਂ ਚ ਲਿਖਿਆ ਗਿਆ ਉਦੋਂ ਮੇਰੇ ਦੇਸ਼ ਦੀ ਮਾਂ ਜੋਧੇ ਜੰਮਦੀ ਸੀ ਜਜ਼ਬਾ ਜੰਮਦੀ ਸੀ ਮਿੱਟੀ ਮੇਰੇ ਦੇਸ਼ ਦੀ ਜੰਮਦੀ ਸੀ ਅਣਖ ਜ਼ਮੀਰ ਜਿਉਂਦੀ ਸੀ ਗੁਰਾਂ ਦੀ ਧਰਤੀ ਵਾਕ ਲਿਖਦੀ ਸੀ ਕੁੱਖ ਕੌਮ ਜੰਮਦੀ ਜਜ਼ਬਾ ਜੰਮਦੀ ਉਦੋਂ ਗੱਲ ਹੋਰ ਹੁੰਦੀ ਸੀ ਉਦੋਂ ਗੱਲ ਹੋਰ ਹੁੰਦੀ ਸੀ ਫਾਂਸੀ ਦੇ ਰੱਸੇ ਚੁੰਮੇ ਸੀ ਕੌਮ ਨੇ ਉਦੋਂ ਹੀ ਮੇਰੇ ਨਾਲ ਮੇਰੇ ਪਿੰਡ ਦੀ ਚੁੱਪ ਵੀ ਟੁੱਟੀ ਉਦੋਂ ਹੀ ਮੇਰੇ ਨਾਲ ਮੇਰੇ ਪਿੰਡ ਦੀ ਚੁੱਪ ਵੀ ਟੁੱਟੀ ਮੇਰੇ ਦੇਸ਼ ਦੀ ਵੀ ਚੁੱਪ ਟੁੱਟੀ ਉਸ ਟੁੱਟੀ ਚੁੱਪ ਨੇ ਬਦਲ ਦਿੱਤਾ ਇਤਿਹਾਸ ਉਸ ਟੁੱਟੀ ਚੁੱਪ ਨੇ ਬਦਲ ਦਿੱਤਾ ਇਤਿਹਾਸ ਪਰ ਖੇਡਣ ਵਾਲਾ ਖੇਡ ਗਿਆ ਸ਼ਤਰੰਜ ਮੁਹੰਮਦ ਤੇ ਸਿੰਘ ਵੰਡ ਗਿਆ ਮੁਹੰਮਦ ਤੇ ਸਿੰਘ ਵੰਡ ਗਿਆ ਕੌਰ ਤੇ ਫਾਤਮਾ ਦੀ ਛਾਤੀ ਚ ਲੀਕ ਵੱਜ ਗਈ ਉਦੋਂ ਮੇਰੇ ਨਾਲ ਮੇਰਾ ਪਿੰਡ ਵੀ ਸੁੰਨ ਹੋ ਗਿਆ ਸੀ ਉਦੋਂ ਮੇਰੇ ਨਾਲ ਮੇਰਾ ਪਿੰਡ ਵੀ ਸੁੰਨ ਹੋ ਗਿਆ ਸੀ ਮੇਰਾ ਦੇਸ਼ ਵੀ ਸੁੰਨ ਹੋ ਗਿਆ ਲਹੂ ਮੁਹੰਮਦ ਨੇ ਕੌਰ ਲੁੱਟੀ ਸਿੰਘ ਨੇ ਫਾਤਮਾ ਉਦੋਂ ਉਹ ਚੁੱਪ ਮੰਟੋ ਨੇ ਤੋੜੀ ਠੰਡੀ ਹੋਈ ਨਾੜ ਨੂੰ ਕੱਟਿਆ ਮੰਟੋ ਨੇ ਮਰਿਆ ਨੂੰ ਉਠਾਇਆ ਮੰਟੋ ਧਰਮ ਤੋਂ ਉੱਠ ਕੇ ਧਰਮੀ ਹੋ ਗਿਆ ਤੁਸੀਂ ਸੋਚ ਰਹੇ ਹੋਵੋਗੇ ਕਵੀ ਗੱਲ ਕਿੱਧਰ ਨੂੰ ਲੈ ਗਿਆ ਤੁਸੀਂ ਸੋਚ ਰਹੇ ਹੋਵੋਗੇ ਕਵੀ ਗੱਲ ਕਿੱਧਰ ਨੂੰ ਲੈ ਗਿਆ ਠਹਿਰੋ ਮੈਂ ਦੱਸਦਾ ਹਾਂ ਇਹ ਕਵਿਤਾ ਨਹੀਂ ਹੈ ਜੋ ਮੈਂ ਸੁਣਾ ਰਿਹਾ ਆਪਣੇ ਪਿੰਡੇ ਤੇ ਪਏ ਨੀਰ ਵਿਖਾ ਰਿਹਾ ਮੈਂ ਤੁਹਾਨੂੰ ਉੱਥੇ ਹੀ ਲੈ ਕੇ ਜਾਵਾਂਗਾ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਮੈਂ ਤੁਹਾਨੂੰ ਉੱਥੇ ਹੀ ਲੈ ਕੇ ਜਾਵਾਂਗਾ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਜੋ ਮੈਂ ਕਹਿਣੀ ਚਾਹੁੰਦਾ ਹਾਂ ਅੱਜ ਵੀ ਮੇਰੇ ਦੇਸ਼ 'ਚ ਰੋਜ਼ ਜੱਗੇ ਮਰਦੇ ਨੇ ਅੱਜ ਵੀ ਮੇਰੇ ਦੇਸ਼ 'ਚ ਰੋਜ਼ ਜੱਗੇ ਮਰਦੇ ਨੇ ਅੱਖ ਵੀ ਨਹੀਂ ਭਿੱਜਦੀ ਰੇਤਾ ਕਿੱਥੋਂ ਭਿੱਜਣੀ ਸੀ ਅੱਖ ਵੀ ਨਹੀਂ ਭਿੱਜਣੀ ਰੇਤਾ ਕਿੱਥੋਂ ਭਿੱਜਣੀ ਸੀ ਮਾਵਾਂ ਏਲੀਅਨ ਜੰਮਦੀਆਂ ਨੇ ਮਾਵਾਂ ਏਲੀਅਨ ਜੰਮਦੀਆਂ ਨੇ ਜਿਨ੍ਹਾਂ ਦੀ ਕੋਈ ਪਹਿਚਾਣ ਨਹੀਂ ਹੁਣ ਮੇਰੇ ਦੇਸ਼ ਨੂੰ ਕੁਝ ਵੀ ਹੋ ਜਾਵੇ ਮੇਰੇ ਦੇਸ਼ ਦੇ ਲੋਕਾਂ ਨੂੰ ਕੁਛ ਨਹੀਂ ਹੁੰਦਾ ਹੁਣ ਮੇਰੇ ਦੇਸ਼ ਨੂੰ ਕੁਝ ਵੀ ਹੋ ਜਾਵੇ ਮੇਰੇ ਦੇਸ਼ ਦੇ ਲੋਕਾਂ ਨੂੰ ਕੁਝ ਨਹੀਂ ਹੁੰਦਾ ਮੇਰੇ ਦੇਸ਼ ਦਾ ਸਿਰ ਵੱਢ ਕੇ ਦੂਜਾ ਦੇਸ਼ ਲੈ ਜਾਵੇ ਬਿਨਾਂ ਸਿਰਾਂ ਤੋਂ ਵੀ ਸਾਰਾ ਕੁਛ ਚੱਲੀ ਜਾ ਰਿਹਾ ਬਿਨਾਂ ਸਿਰਾਂ ਤੋਂ ਵੀ ਸਭ ਕੁਛ ਚੱਲੀ ਜਾ ਰਿਹਾ ਬਹੁਤ ਮੁਰਦੇ ਨੇ ਮੇਰੇ ਦੇਸ਼ ਦੇ ਲੋਕ ਹੋਏ ਨਾ ਹੋਏ ਇੱਕੋ ਜਿਹੇ ਹੁਣ ਦੰਦਲ ਪਈ ਰਹਿੰਦੀ ਮੇਰੇ ਦੇਸ਼ ਨੂੰ ਮੇਰੇ ਦੇਸ਼ ਦੇ ਕਵੀਆਂ ਨੂੰ ਹੁਣ ਦੰਦਲ ਪਈ ਰਹਿੰਦੀ ਮੇਰੇ ਦੇਸ਼ ਤੇ ਮੇਰੇ ਦੇਸ਼ ਦੇ ਕਵੀਆਂ ਨੂੰ ਆਸਮਾ ਮੰਦਰ ਚ ਲੁੱਟੀ ਗਈ ਨਿਰਭੈ ਰਾਜਧਾਨੀ ਚ ਅਸੀਂ ਸਿਰਫ ਮੋਮਬੱਤੀਆਂ ਬਾਲੀਆਂ
ਅਸੀਂ ਸਿਰਫ ਮੋਮਬੱਤੀਆਂ ਬਾਲੀਆਂ ਆਸਮਾ ਮੰਦਰ ਚ ਲੁੱਟੀ ਗਈ ਨਿਰਭੈ ਰਾਜਧਾਨੀ ਚ ਅਸੀਂ ਸਿਰਫ ਮੋਮਬੱਤੀਆਂ ਬਾਲੀਆਂ ਠੰਡੀਆਂ ਲਾਸ਼ਾਂ ਕੋਲ ਮੁੰਟੋ ਨੂੰ ਕੁਝ ਵੀ ਨਹੀਂ ਹੁੰਦਾ ਹੁਣ ਠੰਡੀਆਂ ਲਾਸ਼ਾਂ ਕੋਲ ਮੁੰਟੋ ਨੂੰ ਕੁਝ ਨਹੀਂ ਹੁੰਦਾ ਹੁਣ ਅਰਦਾਸ ਦਾ ਪਹਿਲਾ ਵਾਕ ਅਰਦਾਸ ਦੀ ਪਹਿਲੀ ਹਰਫ ਨਾਲ ਟੁੱਟਦਾ ਹੈ ਪਾਸ਼ ਪਲਾਸਟਿਕ ਦੇ ਹੱਥਾਂ ਨਾਲ ਕਵਿਤਾ ਲਿਖਦਾ ਹੈ ਪਾਸ਼ ਪਲਾਸਟਿਕ ਦੇ ਹੱਥਾਂ ਨਾਲ ਕਵਿਤਾ ਲਿਖਦਾ ਹੈ ਹੁਣ ਸ਼ਿਵ ਦੇ ਅੰਦਰ ਪਟਵਾਰੀ ਜਾਗ ਗਿਆ ਪਾਸ਼ ਪਲਾਸਟਿਕ ਦੇ ਹੱਥਾਂ ਨਾਲ ਕਵਿਤਾ ਲਿਖਦਾ ਹੁਣ ਸ਼ਿਵ ਦੇ ਅੰਦਰ ਪਟਵਾਰੀ ਜਾਗ ਪਿਆ ਮੰਟੋ ਦੂਰਦਰਸ਼ਨ ਤੇ ਕਹਾਣੀ ਪੜ੍ਹ ਰਿਹਾ ਮੰਟੋ ਦੂਰਦਰਸ਼ਨ ਤੇ ਕਹਾਣੀ ਪੜ੍ਹ ਰਿਹਾ ਕੁਝ ਵੀ ਨਹੀਂ ਹੋਣ ਵਾਲਾ ਹੁਣ ਕਿਉਂਕਿ ਕੁਝ ਵੀ ਹੋ ਜਾਵੇ ਮੇਰੇ ਦੇਸ਼ ਨੂੰ ਮੇਰੇ ਦੇਸ਼ ਦੇ ਲੋਕਾਂ ਨੂੰ ਕੁਛ ਨਹੀਂ ਹੁੰਦਾ